वाहिगुरु जी खालसा वाहिगुरु जी की फतेह। तो मैं बहुत जरा रात थोड़े नाल गलबात करन बैठा कि गल कित्थों शुरू करिए, क्योंकि जो भी अज वापरिया वह नहीं वापरना चाहिए सी। मैं लगता कि जड़ा भी इंसान अपने पंजाब नू प्यार करता, जड़ा इंसान ने अपने आप नू, हर पंजाबी ने, हर दूजे सूबे वाले भी साढ़े लोगों ने, तो अपने आप नू झोकिया होया सी कि असी अंदोलन जिहड़ा उह जित के जाना, चाहे वह साढ़े इत्थों वाले लोग होण। दिन रात एक कीती लोगों ने, 2 महीने हो गए बैठिया नू, और उन्हां 2 महीनों के मैं देखता रहा कि मीह के दिनों के 2-3 दिन मीह पिया इहदे पिछे, तो जो मीह पिया 2-3 दिन तंबू चौंदा सीगा, ते थल्ले लोग जिहड़े वो मतलब कि जा के रातां कटदे सी, जां ट्रालियां दे थल्ले पल्ली बिछा के, ते उत्ते कोई खेस जां कोई रजाई कंबल लैके पै जाणा। 80-80 साल दियां साडियां, 90-90 साल दियां साडियां मावां, तो अस्सी साल दे साडे बजुर्ग इन्नी ठंड दे विच इत्थे सड़कां ते पैंदे सी, है ना। तो हर बंदे नूं उम्मीद सी कि यार हुण पंजाब जित्ते बिना वापस नहीं जांदा। इन्ना मैं देखदा सी, इन्ना जाहो जलाल, इन्ना हौसला, ते इन्ना मतलब कि लोगों उत्साह सी कि जाने हर बंदा बड़ा आसबंद सी इस घोल नू लेके, इस अंदोलन नू लेके। तां जो अज होया वह नहीं होना चाहिए सी, वह नहीं वापरना चाहिए सी। पर मैं गल में तो हो नहीं रही, फिर भी मैं जिंदगी कदे डोलिया नहीं हाँ, बहुत कुछ मैं जिंदगी हंडाया देखिया, पर जदों लखां करोड़ां लोकां दियां भावनावां, उन्हां दे सुपने, उन्हां दियां मंगां उम्मीदां साडे नाल जुड़ियां होण, इस अंदोलन नाल जुड़ियां होण, और लोक इन्ना जोर ला रहे होण, तां मैनूं लगदा कि उहो बड़ा सहना औखा होंदा। पर फिर भी मैं बस बालियां गल्लां नहीं करदियां हुण तुहाडे नाल, कल नूं करांगे, क्योंकि नींद भी नहीं आ रही सी रात नूं कि हाँ अपना अंदोलन मैं कहना चाहुंदा सी जिहड़ी वड्डी गल कि कई तरह दियां गल्लां इत्थे सुणन नूं मिलियां भी असीं अंदोलन किसे भी तरीके दे नाल जिहड़ा उह खिंडण नहीं देना, अंदोलन नूं असीं पैरां ते करना, और पैरां ते है भी अंदोलन,
ਇਹੋ ਜਿਹੀ ਗੱਲ ਨਹੀਂ ਹੈ। ਅਤੇ ਬਸ ਮੈਂ ਉਹਨਾਂ ਭਰਾਵਾਂ ਨੂੰ ਜਿਹੜੇ ਵੀ ਇੱਥੇ ਮੋਰਚੇ 'ਚ ਆਏ ਹੋਏ ਨੇ ਉਹਨਾਂ ਨੂੰ ਡਟਣ ਦੀ ਅਪੀਲ ਕਰੂੰਗਾ ਕਿ ਤੁਸੀਂ ਡਟਿਓ, ਉੱਥੇ ਆਪਣੇ ਆਗੂਆਂ ਪ੍ਰਤੀ ਭਰੋਸਾ ਜਿਹੜਾ ਉਹਨੂੰ ਬਣਾਓ, ਕਿਉਂਕਿ ਮੈਂ ਰਾਤ ਤੁਸੀਂ ਮੈਨੂੰ ਸੁਣਿਆ ਹੋਣਾ ਕਿ ਮੈਂ ਤਿੰਨ ਵਾਰੀ ਗੱਲ ਕੀਤੀ ਤੁਹਾਡੇ ਨਾਲ, ਔਰ ਤਿੰਨੇ ਵਾਰੀ ਮੇਰੀ ਅਪੀਲ ਸੀ ਕਿ ਉਹ ਦੇਖਿਓ, ਇਹ ਦੇਖਿਓ, ਸਾਡੀ ਇੱਕ ਗਲਤੀ ਸਾਨੂੰ ਸਦੀਆਂ ਪਿੱਛੇ ਛੱਡ ਦਿਓ, ਸਦੀਆਂ ਇੱਕ ਗਲਤੀ ਸਾਡੇ ਪੰਜਾਬ ਨੂੰ, ਸਾਡੀਆਂ ਕਈ ਪੀੜ੍ਹੀਆਂ ਨੂੰ ਆਉਣ ਵਾਲੇ 50 ਸਾਲ ਪਿੱਛੇ ਲੈ ਜੂਗੀ। ਸਾਡੀ ਇੱਕ ਗਲਤੀ, ਸਾਡੀ ਇੱਕ ਆਪ ਹੁਦਰਾਪਣ, ਇੱਕ ਅਣਗਹਿਲੀ ਸਾਨੂੰ ਪਤਾ ਨਹੀਂ ਕਿੱਥੇ ਲੈ ਜੂਗੀ। ਪਰ ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਅੰਦੋਲਨ 'ਚ ਹਿੰਸਾ ਹੋਵੇ, ਅੰਦੋਲਨ ਹਿੰਸਕ ਹੋਵੇ, ਤਾਂ ਮੌਕਾ ਜਿਹੜਾ ਉਹ ਬਣ ਗਿਆ। ਲੰਮੇ ਸਮੇਂ ਤੋਂ ਨਹੀਂ ਇਹ ਮੌਕਾ ਉਹਨਾਂ ਨੂੰ ਮਿਲ ਰਿਹਾ ਸੀ, ਇਸੇ ਕਰਕੇ ਸਾਨੂੰ ਰਾਤ 3 ਵਾਰੀ ਮੈਂ ਤੁਹਾਡੇ ਰੂਬਰੂ ਹੋ ਕੇ ਇਹ ਬੇਨਤੀਆਂ ਕੀਤੀਆਂ ਵਾਰ ਵਾਰ ਕਿ ਯਾਰ ਬਹੁਤ ਵੀਰ ਨਾ ਥੱਲੇ 'ਚ ਟਿੱਪਣੀਆਂ ਕਰ ਰਹੇ ਨੇ, ਬੜੀਆਂ ਟਿੱਪਣੀਆਂ ਨੇ ਜਿਨ੍ਹਾਂ ਦੇ ਜਵਾਬ ਵੀ ਦੇਣੇ ਬਣਦੇ ਨੇ। ਇੱਕ ਵੀਰ ਲਿਖਦਾ ਕਿ ਨਰਾਸ ਨਾ ਹੋ ਚਿਹਰੇ ਤੋਂ ਲੱਗਦਾ, ਨਹੀਂ ਨਰਾਸ ਨਹੀਂ ਹਾਂ, ਦੁੱਖ ਹੈ ਕਿ ਯਾਰ ਮੇਰੇ ਵਰਗੇ ਲੱਖਾਂ ਲੋਕ ਜਿਨ੍ਹਾਂ ਨੂੰ 7-7 ਮਹੀਨੇ ਹੋ ਗਏ ਘਰ ਛੱਡਿਆ ਨੂੰ, ਔਰ ਸਭ ਕੁਛ ਝੋਕੀ ਬੈਠੇ ਆ ਆਪਣਾ, ਹਰ ਬੰਦੇ ਦਾ ਇੰਨਾ ਜ਼ੋਰ ਲੱਗਿਆ ਸੀ। ਤਾਂ ਮੈਂ ਵੀ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਐਡੀ ਵੱਡੀ ਮੂਵਮੈਂਟ ਨਾਲ ਜਾਣੇ ਕਿ ਜੁੜਿਆ ਸੀ, ਜਾਂ ਪਹਿਲੀ ਵਾਰ ਮੂਵਮੈਂਟ ਦੇਖ ਰਿਹਾ ਸੀ, ਇਸ ਐਡਾ ਵੱਡਾ ਅੰਦੋਲਨ ਦੇਖ ਰਿਹਾ ਸੀ, ਤਾਂ ਇਸ ਕਰਕੇ ਸੱਟ ਲੱਗਣੀ ਸੁਭਾਵਿਕ ਹੁੰਦੀ ਆ ਜਦੋਂ ਬੰਦੇ ਦਾ ਇੰਨਾ ਜ਼ੋਰ ਲੱਗਿਆ ਹੋਵੇ ਤਾਂ। ਪਰ ਮੈਂ ਨਾ ਉਮੀਦ ਨਹੀਂ ਹੈਗਾ, ਨਾ ਹੀ ਮੈਂ ਛੇਤੀ ਕੋਈ ਢਹਿੰਦੀ ਕਲਾ ਵਾਲਾ ਬੰਦਾ, ਤਾਂ ਜਜ਼ਬਾਤੀ ਹਾਂ। ਜਜ਼ਬਾਤੀ ਜ਼ਰੂਰ ਹਾਂ ਕਿ ਚਲੋ ਕਈ ਵਾਰੀ ਜਜ਼ਬਾਤ ਦੇ ਵਿੱਚ ਬੰਦਾ ਜਜ਼ਬਾਤੀ ਹੋ ਜਾਂਦਾ, ਪਰ ਮੈਂ ਨਾ ਉਮੀਦ ਨਹੀਂ ਹੈਗਾ, ਨਾ ਮੈਂ ਕੋਈ ਢਹਿੰਦੀ ਕਲਾ 'ਚ, ਮੈਂ ਚੜ੍ਹਦੀ ਕਲਾ ਵਾਲਾ ਇਨਸਾਨ ਹਾਂ। ਅਤੇ ਇਸੇ ਕਰਕੇ ਮੈਂ ਵਾਰ ਵਾਰ ਸਟੇਜਾਂ ਤੋਂ ਵੀ ਇਹ ਬੇਨਤੀਆਂ ਕਰਦਾ ਹੁੰਦਾ ਕਿ ਸਾਡੇ 'ਤੇ ਕਿੰਨੀ ਵੀ ਕੋਈ ਮੁਸੀਬਤ ਆ ਜਾਵੇ, ਕੋਈ ਆਫਤ ਆ ਜਾਵੇ, ਤਾਂ ਸਾਨੂੰ ਡੋਲਣਾ ਨਹੀਂ ਚਾਹੀਦਾ। ਮੈਂ ਰੁਕ ਇਸ ਕਰਕੇ ਜਾਂਦਾ ਕਿ ਵਿੱਚ ਵਿੱਚ ਟਿੱਪਣੀਆਂ ਆਉਂਦੀਆਂ, ਮੈਂ ਸੋਚਦਾ ਕਿ ਕੋਈ ਕਿਸੇ ਦਾ ਜਵਾਬ ਦੇ ਸਕਦਾ ਹੋਵਾਂ, ਤਾਂ ਕਿ ਬੜੀਆਂ ਮੁਸੀਬਤਾਂ ਆਉਂਦੀਆਂ ਨੇ ਬੰਦੇ 'ਤੇ, ਪਰ ਬੰਦਾ ਵਾਹਿਗੁਰੂ 'ਤੇ ਭਰੋਸਾ ਰੱਖ ਕੇ ਜਦੋਂ ਚੱਲਦਾ ਤਾਂ ਬੰਦਾ ਡੋਲਦਾ ਨਹੀਂ, ਡੋਲਣਾ ਚਾਹੀਦਾ ਵੀ ਨਹੀਂ। ਇਨਸਾਨ ਮੈਂ ਸਮਝਦਾ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਹਾਲਾਤਾਂ ਨਾਲ ਖਹਿੰਦਾ, ਜਿਹੜਾ ਸੰਘਰਸ਼ ਕਰਦਾ ਜ਼ਿੰਦਗੀ 'ਚ, ਉਹੀ ਅਸਲ ਇਨਸਾਨ ਹੁੰਦਾ। ਸੋ ਇਸ ਕਰਕੇ ਕਈ ਭਰਾ ਪੁੱਛਦੇ ਆ ਬਾਈ ਕਿੱਥੇ ਸੀ ਅੱਜ ਸਾਰਾ ਦਿਨ, ਉਹ ਵੀ ਤੁਹਾਨੂੰ ਦੱਸੂਗਾ ਮੈਂ ਕਿੱਥੇ ਸੀ। ਪਰ ਆਓ ਬਸ ਮੈਂ ਹੁਣ ਅਖੀਰ ਦੇ ਉੱਤੇ ਮੇਰੇ ਭਰਾਵਾਂ ਨੂੰ, ਪੰਜਾਬ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਯਾਰ ਆਪਾਂ ਨਰਾਸਤਾ ਵੱਲ ਨਹੀਂ ਜਾਣਾ, ਕੋਈ ਗੱਲ ਨਹੀਂ, ਸਮਾਂ ਹਰ ਇੱਕ ਚੀਜ਼ ਦਾ ਹਿਸਾਬ ਕਿਤਾਬ ਕਰ ਦਿੰਦਾ, ਪਰਮਾਤਮਾ ਬੜਾ ਬੇਅੰਤ ਆ, ਉਹਨੇ ਹਰ ਚੀਜ਼ ਦਾ ਨਿਤਾਰਾ ਆਪ ਕਰ ਦੇਣਾ, ਕੀ ਸੱਚ ਕੀ ਝੂਠ, ਕੌਣ ਚੰਗਾ ਕੌਣ ਮਾੜਾ, ਆਪਾਂ ਕਿਸੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੇ। ਅਤੇ ਪਰ
मैं लोगों नूं अपील करन लई अज मैं अज लोगों नूं अपील इस करके मैं करन लई गलबात कर रहा कि यार सानूं डटना चाहीदा। कोई गल नहीं, असी जदों लड़ाई लड़ रहे असं बार बार कह रहे हैं कि साड़ियां फसलां नहीं साड़ियां नस्लां की लड़ाई है, साड़ियां पीढ़ियां साड़े भविख की लड़ाई है, साड़ी होन की लड़ाई है, तो लड़नी पैनी है। बड़े दौर बड़े उतरा चढ़ा कबीर लिखता कि गलती सब दियां ने वीर, गलतियां असीं मगरों देखांगे, गलतियां मेरे च हज़ारां लखां होणियां ने, होरां च होणियां ने। अज असीं सिर्फ ते सिर्फ ध्यान केंद्रित करिए इस अंदोलन ते। जे असीं गलतियां कढ़न बैठ गए कौन सही है कौन गलत आ, असीं अंदोलन हार जाणा, पर किसी भी कीमत ते असीं अंदोलन नहीं हार देणा। आ जाओ फिर चढ़दी कला च मेरा वीर रहने आ, सारे भरावां नूं बेनती आ सानूं कि आओ आपां तकड़े होके कई सवाल ने कई लोकां दे, मैं कल नूं जवाब जरूर दूंगा, मैं सारा सोचदा कि कल नूं जवाब दिता जाए। अज बस इन्ना ही कि आओ यार आपां डटिए। मेरा वीर ਤੁਹਾਨੂੰ ਗੁਜ਼ਾਰਿਸ਼ ਬੇਨਤੀ ਕਰਦਾ ਕਿ ਬਿਲਕੁਲ ਸੰਘਰਸ਼ ਹੈ ਜਿਹੜਾ ਉਹ ਪੀਕ 'ਤੇ ਹੈ, ਸ਼ਿਖਰਾਂ 'ਤੇ ਹੈ, ਅਤੇ ਸਾਨੂੰ ਡਟਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੱਗੇ ਪ੍ਰੋਗਰਾਮ ਆਉਂਦੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਧੰਨਵਾਦ। ਕਈ ਵੀਰ ਟਿੱਪਣੀਆਂ ਕਰਦੇ ਕੱਲ੍ਹ ਨੂੰ ਕਰਦੇ ਬਾਈ, ਗੱਲ ਕੋਈ ਨਹੀਂ, ਸਾਰੀਆਂ ਮੈਂ ਦੇਖ ਲੂੰਗਾ, ਪੜ੍ਹ ਲੂੰਗਾ ਜਿੰਨੀਆਂ ਕੁ ਪੜ੍ਹੇ ਗਏ ਤੁਹਾਡੇ, ਅਤੇ ਆਪਾਂ ਫਿਰ ਕੱਲ੍ਹ ਨੂੰ ਗੱਲ ਕਰਦੇ ਹਾਂ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।